ਕੀ ਕੀਤਾ ਸੀ ਆਪਾਂ ਤੁਹਾਡਾ? ਹਾਂਜੀ ਡਾਕਟਰ ਲੈਫਟ ਨੀ ਰਿਪਲੇਸਮੈਂਟ ਕਰਵਾਈ ਹੈ। ਕਿੰਨਾ ਚਿਰ ਹੋ ਗਿਆ? ਬਹੁਤ ਅੱਛਾ ਰਿਹਾ। ਆਏ ਥੈਂਕ ਯੂ। ਹਾਂਜੀ ਥੈਂਕ ਯੂ। ਚੱਲ ਕੇ ਦਿਖਾਓ। ਹਾਂਜੀ ਚੱਲ ਕੇ ਕਿੰਨੇ ਦਿਨ ਹੋ ਗਏ? ਇਹ ਡਾਕਟਰ 30 ਨੂੰ ਕਰਾਇਆ ਸੀ। 30 ਹੋ ਗਏ। ਹਾਂ ਤੇ ਮਤਲਬ 18 ਦਿਨ ਹੋ ਗਏ। ਠੀਕ ਹੈ ਜੀ। ਹਾਂਜੀ ਤੇ ਤੁਰਦੇ ਪਏ ਬਿਨਾਂ ਸਪੋਰਟ ਦੇ? ਤੇ ਆਪਣੀ ਹਾਂਜੀ ਮੈਂ ਥੋੜਾ ਤਾਂ ਬਿਨਾਂ ਸਪੋਰਟ ਤੋਂ ਚੱਲ ਲੈਂਦੀ। ਲੈ ਤੇ ਬਿਨਾਂ ਸਪੋਰਟ ਥੋੜਾ ਕਿ ਬਿਨਾਂ ਸਪੋਰਟ ਦੇ ਨਾਲ ਵੀ ਚੱਲ ਲੈਂਦੀ। ਵਾਕ ਆਊਟ ਕਰਨੀ ਪੜਨਾ, ਬੇਇੱਜ਼ਤੀ ਨਾ ਕਰਾਇਓ ਸਾਡੀ। ਠੀਕ ਹੈ ਡਾਕਟਰ। ਉਹਨੇ ਤੋਂ ਹੀ ਬੇਇੱਜ਼ਤੀ ਕਰਾਈ ਜਾਂਦੇ। ਠੀਕ ਹੈ। ਤੇ ਹੋਰ ਕੋਈ ਪਰਮਾਤਮਾ ਕਰੇ ਮੇਰੀ ਲਿਵ ਲਓ। ਹਾਏ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ। ਤੇ ਕੋਈ ਪ੍ਰੋਬਲਮ ਤਾਂ ਨਹੀਂ? ਤੇ ਵੈਸੇ ਤਾਂ ਕੋਈ ਪ੍ਰੋਬਲਮ ਨਹੀਂ। ਸੁਜਨ ਦੀ ਪ੍ਰੋਬਲਮ ਹੈ? ਸੁਜਨ ਦਾ ਸੀ ਜਦੋਂ ਮੈਂ ਥੋੜੀ ਦੇਰ ਲੰਮਾ ਕੇ ਜ਼ਿਆਦਾ ਦੇਰ ਬਹਿ ਜਾਂਦੀ। ਇੱਥੇ ਬੰਦੇ ਸੁੱਜੇ ਪਏ ਨੇ, ਪੈਰ ਸੁੱਜ ਗਿਆ ਤਾਂ ਫੇਰ ਕੀ ਹੋ ਗਿਆ? ਹਾਂਜੀ ਨਹੀਂ ਹਾਂਜੀ ਬੰਦੇ ਵੀ ਦੇਖੋ ਸਭ ਸੁੱਜੇ ਪਏ ਨੇ, ਕੋਈ ਚੰਗਾ ਲੱਗਦਾ। ਹਾਂਜੀ ਹਾਂਜੀ ਰੋਡ ਤੇ ਜਾਓ ਵੀ ਬੂਥੀ ਬਣਾ ਕੇ ਤੁਰ ਜਾਓਗਾ ਸਾਰੇ। ਤੇ ਪੈਰ ਸੁੱਜ ਗਿਆ ਫਿਰ ਕੀ? ਪੈਰ ਸੁੱਜ ਗਿਆ ਫਿਰ ਕੀ ਹੋਇਆ? ਆਪੇ ਸਾਰੀ ਉੱਤਰ ਜਾਊਗੀ। ਉਤਰ ਜੂਗੀ ਆਪੇ। ਹਾਂਜੀ ਦੱਸੋ ਮੈਨੂੰ ਤੁਸੀਂ ਤੁਰ ਜੋਗੇ ਕਰਤਾ। ਅਰੇ ਨਹੀਂ ਮੈਂ ਬਹੁਤ ਤੁਹਾਡੇ ਥੈਂਕਫੁਲ ਹਾਂ। ਥੈਂਕ ਯੂ। ਤੇ ਬਾਬਾ ਜੀ ਬੈਠੇ ਉੱਤੇ, ਅਸੀਂ ਕੌਣ ਹੁੰਦੇ? ਥੈਂਕ ਯੂ। ਹਾਂਜੀ ਤੇ ਦੱਸੋ ਹੁਣ ਨੈਕਸਟ ਵਿਜ਼ਿਟ ਕਦੋਂ? ਟਾਂਕੇ ਖੁੱਲ ਗਏ? ਹਾਂਜੀ ਸਾਰੇ ਦੌੜ ਜਾ ਹੁਣ ਕਰਨ ਆਣਾ ਮੇਰੇ ਕੋਲ। ਠੀਕ ਹੈ ਜੀ। ਉਹ ਮਿਲਣ ਦਾ ਜੀ ਕਰੇ ਤੇ ਆ ਗਏ। ਠੀਕ ਹੈ। ਉਹਦਾ ਨਹੀਂ ਆਣਾ। ਡੱਬਾ ਡੁੱਬਾ ਲੈ ਕੋਈ, ਮੈਂ ਥੋੜਾ ਮਿਠਾਈ ਖਾ ਲਾਂਗੇ ਆਪਾਂ। ਜ਼ਰੂਰ। ਥੈਂਕ ਯੂ ਥੈਂਕ ਯੂ। ਓਕੇ ਤੇ ਓਕੇ। ਦੱਸੋ ਜਿਹੜੀ ਆਰਥਰਾਈਟਿਸ ਦੀ ਮੈਡੀਸਨ ਸੀਗੀ। ਹਫਤੇ ਬਾਅਦ ਸ਼ੁਰੂ ਕਰਦੇ ਪੁਰਾਣੀ ਵਾਲੀ। ਠੀਕ ਹੈ। ਤੇ ਅੱਜ ਹੁਣ ਮੈਂ ਕਿੰਨੇ ਦਿਨ ਦੀ ਮੈਡੀਸਨ ਲੈ ਕੇ ਜਾਵਾਂ? ਕਿਉਂ? ਮੈਡੀਸਨ ਕੋਈ ਨਹੀਂ ਖਾਣੀ? ਨੋ ਮੈਡੀਸਨ। नो मेडिसिन। टांके खुल गए, नो मेडिसिन, नो फिजियोथेरेपी, जो मर्जी करो। कोई दिक्कत हो तो आ जाओ, जितनी दिक्कत है वो तो मिलना आ जाओ। बाय बाय।